हेलो स्टूडेंट्स, वेलकम बैक टू माय यूट्यूब चैनल। सो बच्चे, आप थर्ड चैप्टर दे फर्स्ट क्वेश्चन डिस्कस करने जा रहे हैं। व्हाट आर द इफेक्ट्स ऑफ नॉन इक्विटेबल डिस्ट्रीब्यूशन ऑफ नेचुरल रिसोर्सेज ऑन द डेवलपमेंट। ठीक है, सो नॉन इक्विटेबल डिस्ट्रीब्यूशन मतलब जिहड़े साडे नेचुरल रिसोर्सेज आ बच्चे, जिदा कि जिन्ने भी मिनरल हो गया, साडियां खाना हो गया, सोना चांदी, चाहे पानी आ, पेट्रोलियम आ, इन्हां चीज़ां दी जिहड़ी कहिंदे इक्वल जिहा हर एक स्टेट, हर एक देश दे विच इक्वल जिहा डिस्ट्रीब्यूशन नहीं हैगी। सो आपां उस चीज़ बारे डिस्कस करन जा रहे हैं। नॉन इक्विटेबल मतलब इक्को जिहा नहीं हैगा। हुण तुहानूं पता बच्चे कि पेट्रोल दा जिहड़ा आ रेट आ उह हर देश दे विच अलग अलग आ। गूगल ते जाके सर्च करके देखना प्राइस रेट ऑफ पेट्रोल। सो हर एक देश दा पेट्रोल दा जिहड़ा खर्चा आ, जिहड़ा रेट आ, उह अलग अलग आ। हुण अलग अलग क्यों आ, तुहानूं पता कि जिदा कि इत्थे रूस तो आंदा आ ज़्यादातर कच्चा तेल जिहड़ा आ, रूस तो आंदा आ। सो उत्थों जिहड़ा देश नेड़े पैंदा होएगा इहदा मतलब ढोआ ढुआई कह लो ट्रैवलिंग दा खर्चा घट होएगा तां उहनां नूं सस्ता मिल जाणा। जिन्ने ज़्यादा कह लो दूर हुंदा जाएगा देश, उन्ना ज़्यादा उत्थे पहुँचाउण दा खर्चा भी वधदा जाएगा। इस तरीके ना उह देश नूं तां खर्चा हो मतलब वधिया हो रहा, उन्हां दा बिजनेस अच्छे तरीके नाल चल रहा, क्योंकि उन्हां तों सारे देशां नूं जरूरत आ पेट्रोल दी, कच्चे तेल दी, असीं उन्हां तों खरीद रहे हां। बट साडे को अपना पेट्रोलियम नहीं आ, साडे को अपना कच्चा तेल नहीं आ, सो असीं बाहरों मंगवाने आ। जिहड़ी चीज़ असीं बाहरों लैणी आ डेफिनेटली उस चीज़ का खर्चा सानूं वध देना पैंदा। सो बच्चे, इस क्वेश्चन दे विच तुहाडे अपने दिमाग दे विच जिन्नी भी नॉलेज आ तुसीं उस चीज़ नूं लिख सकदे आ। जिदा मैं हुणे पेट्रोलियम दा बोल के हटी आ, तुसीं पॉइंट फस्ट बना सकदे आ, जिदा तुहाडी बुक दे विच दित्ता होया बच्चे। सैकेंड आ मिसाबी जिहड़ा आ USA अमेरिका दे विच आ बच्चे, इत्थे सब तो ज़्यादा आयरन जिहड़ी आ ओरज मिलदी आ, मतलब एक वड्डियां वड्डियां खाना हुंदियां इत्थे। सो इत्थे की आ आयरन लोहा सब तो ज़्यादा मिलता है, इहदा मतलब अमरीका दे विच अमेरिका दे अंदर की होएगा जिहड़ा लोहा आ उह सस्ता मिलता आ, ते बाकी देशां नूं इह खुद भेजदे आ, इहदा मतलब ਉਹ ਬਿਜ਼ਨਸ ਕਰਦੇ ਆ ਆਇਰਨ ਤੋਂ, ਅਤੇ ਅਸੀਂ ਉਹ ਸੋਨਾ ਖਰੀਦਦੇ ਹਾਂ, ਤਾਂ ਇਹਦਾ ਮਤਲਬ ਅਸੀਂ ਖਰੀਦ ਕੇ ਕੰਮ ਕਰਨਾ ਆ, ਤਾਂ ਉਨਾ ਫਾਇਦਾ ਨਹੀਂ ਹੁੰਦਾ ਜਿਹੜਾ ਉਸ ਦੇਸ਼ ਤੋਂ ਰਿਸੋਰਸ ਹੈਗਾ ਆ ਉਤੋਂ ਉਹਨੂੰ ਫਾਇਦਾ ਹੋਏਗਾ। ਠੀਕ ਹੈ, ਜਿੱਦਾਂ ਤੁਹਾਨੂੰ ਪਤਾ ਬੱਚੇ ਇੰਡੀਆ ਦੇ ਵਿੱਚ ਕੀ ਹੁੰਦਾ ਆ, ਚਾਹ ਦਾ ਕੰਮ ਜ਼ਿਆਦਾ ਹੁੰਦਾ, ਮਤਲਬ ਚਾਹ ਦੀ ਕਹਿ ਲਓ ਕੰਮ ਜ਼ਿਆਦਾ ਹੁੰਦਾ, ਬਟ ਉਹ ਨੈਚੁਰਲ ਰਿਸੋਰਸ ਨਹੀਂ ਆ। ਉਹ ਜਸਟ ਤੁਹਾਨੂੰ ਇਗਜ਼ਾਮਪਲ ਦਿੱਤੀ ਆ ਕਿ ਜਿੱਦਾਂ ਚਾਹ ਦਾ ਉਤਪਾਦਨ ਜ਼ਿਆਦਾ ਹੁੰਦਾ ਆ, ਆਪਣੇ ਪੰਜਾਬ ਦੇ ਵਿੱਚ ਖੇਤੀ ਕਰਦੇ ਹਾਂ ਆਪਾਂ, ਤਾਂ ਕਣਕ ਵਗੈਰਾ ਜ਼ਿਆਦਾ ਹੁੰਦੀ ਹੈ। ਇਹ ਨੈਚੁਰਲ ਰਿਸੋਰਸਿਸ ਨਹੀਂ ਆ, ਜਸਟ ਵੈਸੇ ਇਗਜ਼ਾਮਪਲ ਦੇ ਰਹੀ ਹਾਂ, ਕਿਉਂਕਿ ਆਪਾਂ ਇੱਥੇ ਸਿਰਫ ਔਰ ਸਿਰਫ ਨੈਚੁਰਲ ਰਿਸੋਰਸਿਸ ਬਾਰੇ ਲਿਖਣਾ ਆ। ਠੀਕ ਆ, ਜਿੱਦਾਂ ਬੱਚਾ ਆਇਰਨ ਆ, ਲੋਹਾ ਆ, ਇਹ ਨੈਚੁਰਲ ਰਿਸੋਰਸ ਆ। ਠੀਕ ਹੈ, ਪੈਟਰੋਲੀਅਮ ਆ ਜਿਹੜਾ ਰੂਸ ਤੋਂ ਮਿਲਦਾ, ਉਹ ਵੀ ਨੈਚੁਰਲ ਰਿਸੋਰਸ ਆ, ਆਪਾਂ ਉਹਦੇ ਬਾਰੇ ਗੱਲ ਕਰਾਂਗੇ। ਠੀਕ ਆ, ਇਸੇ ਤਰ੍ਹਾਂ ਬੱਚੇ ਜਪਾਨ ਦੇ ਅੰਦਰ, ਜਪਾਨ 'ਚ ਵੀ ਕੀ ਹੈ, ਜਪਾਨ ਵਿੱਚ ਸਭ ਤੋਂ ਜ਼ਿਆਦਾ ਇੰਡਸਟਰੀਅਲ ਏਰੀਆ ਆ, ਸਭ ਤੋਂ ਵਰਲਡ ਤੋਂ ਸਭ ਤੋਂ ਜ਼ਿਆਦਾ। ਬਟ ਫਿਰ ਵੀ ਇਹ ਜਿਹੜਾ ਕਹਿ ਲਓ ਬਾਕੀ ਦੇਸ਼ਾਂ ਤੋਂ ਮਟੀਰੀਅਲ ਪਰਚੇਜ਼ ਕਰਦਾ ਆ, ਚਾਹੇ ਸਭ ਤੋਂ ਵੱਡਾ ਇੱਦਾਂ ਦੀ ਇੰਡਸਟਰੀ ਆ ਜਪਾਨ ਦੇ ਵਿੱਚ ਜਿਹੜੀ ਖੁਦ ਮਸ਼ੀਨਾਂ ਬਣਾਉਂਦੀ ਆ ਜਾਂ ਖੁਦ ਫੈਕਟਰੀਜ਼ ਲਗਾ ਕੇ ਕਹਿ ਲਓ ਕੰਮ ਕਰ ਰਹੀ ਆ, ਪਰ ਫਿਰ ਵੀ ਇੱਥੋਂ ਆਪਣਾ ਰਾਓ ਮਟੀਰੀਅਲ ਕੱਚਾ ਮਾਲ ਨਹੀਂ ਆ, ਇਹੀ ਜਿਹੜਾ ਰਾਓ ਮਟੀਰੀਅਲ ਆ ਕਿਸੇ ਹੋਰ ਕੰਟਰੀਜ਼ ਤੋਂ ਪਰਚੇਜ਼ ਕਰਦੀ ਆ। ਠੀਕ ਆ, ਕਿੱਥੇ ਜੇ ਇਹਨਾਂ ਦਾ ਆਪਣਾ ਹੁੰਦਾ ਤਾਂ ਉਹ ਚੀਜ਼ ਇਹਨਾਂ ਨੇ ਸਸਤੀ ਕਹਿ ਲਓ ਬਣ ਜਾਣੀ ਸੀ। ਮੰਨ ਲਓ ਇਹਨਾਂ ਦਾ ਆਪਣਾ ਹੀ ਰਾਓ ਮਟੀਰੀਅਲ ਹੁੰਦਾ, ਜਿਹੜੀ ਚੀਜ਼ 100 ਰੁਪਏ 'ਚ ਬਣਨੀ ਸੀ ਉਹ 100 'ਚ ਬਣਨੀ ਸੀ। ਹੁਣ ਇਹ ਪਹਿਲਾਂ ਕਿਸੇ ਹੋਰ ਤੋਂ ਖਰੀਦਦੇ ਆ ਤਾਂ ਉੱਥੇ ਟੈਕਸ ਪੈਂਦਾ ਆ, GST ਪੈਂਦੀ ਆ। ਮੰਨ ਲਓ ਇਹਨਾਂ ਨੂੰ ਉਹ ਮਟੀਰੀਅਲ ਖੁਦ ਨੂੰ 100 ਰੁਪਏ ਦਾ ਪੈ ਰਿਹਾ, ਤਾਂ ਡੈਫੀਨੇਟਲੀ ਵੇਚੂਗਾ 150 ਰੁਪਏ ਦਾ। ਗੱਲ ਕਲੀਅਰ ਹੋ ਗਈ? ਸੋ ਰਿਸੋਰਸਿਸ ਆਪਣੇ ਹੋਣੇ ਜ਼ਰੂਰੀ ਆ। ਸਿਮੀਲਰਲੀ ਪੈਟਰੋਲੀਅਮ ਇਜ਼ ਆਲਸੋ ਇੰਪੋਰਟ ਫਰੋਮ ਦਾ ਅਦਰ ਕੰਟਰੀਜ਼। ਸਿਮੀਲਰਲੀ ਬੱਚੇ ਇਹਦੇ ਵਿੱਚ ਜਿੱਦਾਂ ਦੂਸਰੇ ਦੇਸ਼ਾਂ ਦੀ ਗੱਲ ਕੀਤੀ ਹੋਈ ਆ, ਠੀਕ ਹੈ, USA ਦੀ ਗੱਲ ਕੀਤੀ ਆ, ਜਪਾਨ ਦੀ ਗੱਲ ਕੀਤੀ ਆ, ਇਸੇ ਤਰ੍ਹਾਂ ਜੇ ਤੁਹਾਡੇ ਨੌਲੇਜ ਦੇ ਵਿੱਚ ਤੁਹਾਨੂੰ ਕੋਈ ਇੱਦਾਂ ਦੀ ਚੀਜ਼ ਪਤਾ ਆ ਕਿ ਕਹਿ ਲਓ ਜਿੱਥੇ ਜ਼ਿਆਦਾ ਰਿਸੋਰਸਿਸ ਹੁੰਦੇ, ਤੁਸੀਂ ਉਹ ਚੀਜ਼ ਵੀ ਲਿਖ ਸਕਦੇ ਹਾਂ। ਫੋਰ ਐਗਜ਼ਾਮਪਲ ਇੱਥੇ ਵੀ ਲਿਖਿਆ ਹੋਇਆ ਕਿ ਰੂਸ ਦੇ ਵਿੱਚ ਇਟਸ ਮਾਈਨ ਰਿਚ ਇਨ ਟੀਨ ਐਂਡ ਗੋਲਡ, ਇਹਨਾਂ ਕੋਲ ਰਿਚ ਜ਼ਿਆਦਾ ਮਾਤਰਾ ਦੇ ਵਿੱਚ ਟਿਨ ਅਤੇ ਗੋਲਡ ਜਿਹੜਾ ਆ ਜ਼ਿਆਦਾ ਹੁੰਦਾ ਆ ਰਿਸੋਰਸ। ਠੀਕ ਹੈ, ਸਿਮੀਲਰਲੀ ਬੱਚੇ ਅਸੀਂ ਇੰਡੀਆ ਬਾਰੇ ਵੀ ਲਿਖ ਸਕਦੇ ਹਾਂ, ਇੰਡੀਆ ਦੀ ਅਸੀਂ ਸਟੇਟਸ ਵੀ ਕੰਪੇਅਰ ਕਰ ਸਕਦੇ। ਇਹਨਾਂ ਨੇ ਇਹ ਨਹੀਂ ਕਿਹਾ ਵੀ ਸਿਰਫ
ਕੰਟਰੀਜ਼ ਨੂੰ ਕੰਪੇਅਰ ਕਰਨਾ, ਤੁਸੀਂ ਇੱਕ ਹੀ ਦੇਸ਼ ਦੇ ਅੰਦਰ ਉਹਦੀਆਂ ਕਹਿ ਲਓ ਸਟੇਟਸ ਵੀ ਕੰਪੇਅਰ ਕਰ ਸਕਦੇ ਹਾਂ। ਫੋਰ ਇਗਜ਼ਾਮਪਲ, ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਸਾਡੇ ਪੰਜਾਬ ਅਤੇ ਹਰਿਆਣਾ ਦੀ ਇੱਕ ਕੋਮਨ ਜਿਹੜੀ ਆ ਨਦੀ ਆ ਸਤਲੁਜ ਦਰਿਆ, ਜਿਹਨੂੰ ਅਸੀਂ ਸਤਲੁਜ ਦਰਿਆ ਬੋਲ ਦਿੰਦੇ ਹਾਂ, ਠੀਕ ਆ, ਉਹ ਕੋਮਨ ਆ ਕਿਹਦੇ ਲਈ? ਹਰਿਆਣਾ ਅਤੇ ਪੰਜਾਬ ਦੇ ਲਈ। ਤੁਹਾਨੂੰ ਤੁਸੀਂ ਆਮ ਹੀ ਨਿਊਜ਼ ਦੇ ਵਿੱਚ ਸੁਣਦੇ ਹੋਣੇ ਆ ਕਿ ਲੜਦੇ ਹੀ ਰਹਿੰਦੇ ਆ ਕਿ ਪੰਜਾਬ ਦੇ ਵਿੱਚੋਂ ਜਿਹੜੀ ਆ ਰਹੀ ਆ ਤਾਂ ਹਰਿਆਣੇ ਨੂੰ ਅਸੀਂ ਪਾਣੀ ਨਹੀਂ ਦੇਣਾ, ਹਰਿਆਣੇ ਨੂੰ ਅਸੀਂ ਪਾਣੀ ਦੇਵਾਂਗੇ, ਯੇ ਵੋ, ਇੱਦਾਂ ਦੀਆਂ ਨਿਊਜ਼ ਆਉਂਦੀਆਂ ਰਹਿੰਦੀਆਂ। ਸੋ ਇਹਦਾ ਮਤਲਬ ਹੈਗਾ ਤਾਂ ਅਸੀਂ ਇਸ ਪੂਰੇ ਵਰਲਡ ਦਾ ਹੀ ਹਿੱਸਾ ਆ, ਪਰ ਫਿਰ ਵੀ ਕੀ ਆ, ਜਿੱਥੇ ਜਿਹੜੇ ਨੈਚੁਰਲ ਰਿਸੋਰਸਿਸ ਆ ਉਹਨਾਂ ਦੀ ਡਿਸਟ੍ਰੀਬਿਊਸ਼ਨ ਇਕੁਅਲ ਨਹੀਂ ਹੈਗੀ, ਇਸ ਕਰਕੇ ਕਹਿ ਲਓ ਕਿ ਇੱਥੇ ਪ੍ਰੋਬਲਮਸ ਵੀ ਆਉਂਦੀਆਂ, ਲੜਾਈ ਝਗੜੇ ਵੀ ਹੁੰਦੇ ਆ। ਇਸੇ ਤਰ੍ਹਾਂ ਨਾਲ ਬੱਚੇ ਤੁਸੀਂ ਨੈਕਸਟ ਫਿਫਥ ਜਾਂ ਸਿਕਸਥ ਪੁਆਇੰਟ ਬਣਾ ਕੇ ਲਿਖ ਸਕਦੇ ਹਾਂ ਕਿ ਕੇਰਲਾ ਅਤੇ ਤਮਿਲਨਾਡੂ ਦੇ ਵਿੱਚ ਵੀ ਇੱਕ ਕੋਮਨ ਰਿਵਰ ਆਉਂਦੀ ਆ, ਕਾਵੇਰੀ ਨਦੀ, ਠੀਕ ਹੈ, ਤੁਸੀਂ ਸੁਣਿਆ ਹੋਣਾ ਕਾਵੇਰੀ ਨਦੀ। ਸੋ ਇਹਨਾਂ ਵਿੱਚ ਵੀ ਹਮੇਸ਼ਾ ਹੀ ਡਿਸਪਿਊਟ ਰਹਿੰਦਾ ਕਿ ਅਸੀਂ ਪਾਣੀ ਨਹੀਂ ਦੇਣਾ, ਅਸੀਂ ਪਾਣੀ ਦੇਣਾ, ਸੋ ਇੱਦਾਂ ਦੇ ਕਰਕੇ ਕਹਿ ਲਓ ਡਿਸਪਿਊਟਸ ਚੱਲਦੇ ਰਹਿੰਦੇ ਆ। ਸੋ ਤੁਸੀਂ ਕਿਸੇ ਵੀ ਕੰਟਰੀ ਨੂੰ ਕੰਪੇਅਰ ਕਰਕੇ ਵੀ ਲਿਖ ਸਕਦੇ ਹਾਂ, ਔਰ ਕਿਸੇ ਵੀ ਦੇਸ਼ ਦੇ ਅੰਦਰੂਨੀ ਕਹਿ ਲਓ ਸਾਡੇ ਆਪਣੇ ਇੰਡੀਆ ਦੇ ਵਿਚਲੇ ਜਿੱਦਾਂ ਸਤਲੁਜ ਜਮੁਨਾ ਆ ਜਾਂ ਇੱਦਾਂ ਦੇ ਕਹਿ ਲਓ, ਇਹ ਤੁਸੀਂ ਪੁਆਇੰਟ ਲਿਖ ਸਕਦੇ ਹਾਂ। ਬੱਚੇ ਇਹਨਾਂ ਨੇ ਪੈਰੇ ਦੇ ਵਿੱਚ ਆਂਸਰ ਲਿਖਿਆ, ਮੈਂ ਹੁਣੇ ਹੁਣੇ ਤੁਹਾਨੂੰ ਦੱਸ ਕੇ ਹੱਟੀ ਹਾਂ ਕਿ ਪੁਆਇੰਟਸ ਦੇ ਵਿੱਚ ਲਿਖਣਾ, ਜਿੱਦਾਂ ਅਮੈਰੀਕਾ ਨੂੰ ਫਸਟ ਪੁਆਇੰਟ ਦੇ ਦਿੱਤਾ, ਸੈਕਿੰਡ ਰੂਸ ਨੂੰ ਦੇ ਦਿੱਤਾ, ਥਰਡ ਜਪਾਨ ਨੂੰ ਦੇ ਦਿੱਤਾ, ਜਪਾਨ ਵਾਲਾ ਅਸੀਂ ਪੜ੍ਹਿਆ ਸੀ, ਠੀਕ ਹੈ, ਆ ਰਿਹਾ ਜਪਾਨ, ਠੀਕ ਹੈ, ਫੋਰਥ ਤੁਸੀਂ ਸਤਲੁਜ ਅਤੇ ਜਮੁਨਾ ਨੂੰ ਦੇ ਦਿਓ, ਫਿਫਥ ਪੁਆਇੰਟ ਤੁਸੀਂ ਕੇਰਲਾ ਅਤੇ ਤਮਿਲਨਾਡੂ ਦੇ ਕਾਵੇਰੀ ਨਦੀ ਨੂੰ ਦੇ ਦਿਓ, ਠੀਕ ਆ। ਸੋ 5 ਪੁਆਇੰਟ ਸਫੀਸ਼ੈਂਟ ਆ 3 ਮਾਰਕਸ ਦੇ ਕੁਸ਼ਚਨ ਦੇ ਲਈ। ਸੋ ਤੁਹਾਡੀ ਆਪਣੀ ਕੋਈ ਹੋਰ ਨੌਲੇਜ ਹੋਵੇ ਤੁਸੀਂ ਉਹ ਵੀ ਲਿਖ ਸਕਦੇ ਹਾਂ। ਥੈਂਕ ਯੂ ਸੋ ਮੱਚ।